ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਡਾਇਨਾਸੌਰ ਬਣਾਵਾਂਗੇ। ਫਿਰ ਅੰਤ ਨੂੰ ਸੋਹਣਾ ਸੋਹਣਾ ਹਾਂ। ਫਿਰ ਆਏ ਉਦੋਂ ਬਾਅਦ ਆਇਸ਼ ਆਏ ਵਧੀਆ ਪੂਰਾ ਸੋਹਣਾ। ਚਲੋ very good. ਬੋਲ ਸੋਹਣੇ ਸੋਹਣੇ। One, two, three, four, five. One, two, three, four. Oi. ਕੋਈ ਗੱਲ ਨਹੀਂ। ਹੁਣ ਕਲਰ ਕਿਹੜਾ ਕਰ ਬਾਅਦ ਚ ਦੇਖ ਲਈ। मैंने वो छड्ड दी।
वाइट रहेगा माड़ा उत्ते वाइट रहेगा ठीक है ग्रीन कलर लाइट और अपन लाइट ग्रीन कलर कराएंगे।
ਕਵਲ ਨੇ ਡਾਇਨਾਸੌਰ ਬਣਾਇਆ ਪੂਰਾ ਸੋਹਣਾ। ਦੇਖੋ ਕਿੰਨਾ ਪਿਆਰਾ ਬਣਾਇਆ।